चैनल वाई देख रहे सारे दर्शकों का स्वागत है। मैं हाँ सुरेंद्र डल्ला। पंजाबी खबरों के इस बुलेटिन के सब तो पहला एक नज़र इस वेले दीआं चोणवीआं ते खास खास खबरों ते। राहुल गांधी नूं कुल हिंद कांग्रेस कमेटी का प्रधान बनन ते पंजाब दे मुख्यमंत्री कैप्टन अमरिंदर सिंह ने दित्ती वधाई, कहा कांग्रेस का नवा युग शुरू। गुरमीत राम रहीम की राजदार बीबी हनीप्रीत ते होर मुलजमां नूं पंचकुला की अदालत विच कीता गया पेश। 25 अगस्त नूं पंचकुला विच हुए दंगियां दे मामले विच हुई पेशी। सुखबीर बादल ते परचा दर्ज होने के बाद प्रकाश सिंह बादल आए सुखबीर सिंह बादल दी पिठ ते, कहा कैप्टन किहड़े बाग दी मूली, अकाली दल दा इतिहास कुर्बानियां वाला। सुखबीर बादल दी अगवाई विच अकाली भाजपा वफद मिलिया, पंजाब दे गवर्नर नूं कीती कांग्रेस दी धक्केशाही दी शिकायत। जगतार सिंह जौल एक बार फिर लुधियाना की अदालत में पेश, खन्ना पुलिस के हाथ दिता अदालत ने रिमांड। बरनाला एक औरत नाल कुटमार की वीडियो वायरल होने तो बाद औरत मांग रही है इंसाफ, पुलिस ने एक मुलजम गिरफ्तार करने का किया दावा, फड़े गए व्यक्ति ने नकारे इल्जाम। तो हुण सुरखियां का विस्तार करदे हां। तो सब तो पहला गल करांगे पंजाब के मुख्यमंत्री कैप्टन अमरिंदर सिंह की, जिन्होंने कुल हिंद कांग्रेस कमेटी के प्रधान बनन ते राहुल गांधी नूं मुबारकबाद पेश की है। कैप्टन अमरिंदर सिंह ने अपने एक बयान दे विच दस्या है कि राहुल गांधी दे प्रधान बनन दे नाल कांग्रेस का नवा युग शुरू होया। कैप्टन अमरिंदर सिंह ने आस प्रगट की कि राहुल गांधी की अगवाई दे विच कांग्रेस तरक्की करेगी। उधर पंजाब के सबका मुख्यमंत्री प्रकाश सिंह बादल सुखबीर सिंह बादल की पिठ ते खड़े हो गए ने। प्रकाश सिंह बादल ने कहा है कि सुखबीर बादल अते अकाली दल नूं परचियां नाल कोई फर्क नहीं पैंदा। काबले जिक्र है कि पंजाब दे विच अकाली दल दे वड्डी गिणती आगुआं ते धरना मारन दे ट्रैफिक रोकण दे केस दर्ज कर दिते गए ने, जिस तों बाद कांग्रेस वल्लों लगातार उन्हां दी गिरफ़्तारी दी मंग हो रही है। उधर प्रकाश सिंह बादल ने कहा कि अकाली दल दा इतिहास कुर्बानियां वाला रहा है और कैप्टन अमरिंदर सिंह किहड़े बाग दी मूली ने। प्रकाश सिंह बादल पिछले लंबे समय तो बाद अचानक सरगर्म होए ने, अते उस वेले सरगर्म होए ने जदों श्रोमणी अकाली दल दी वड्डी लीडरशिप दे उपर केस दर्ज होए ने। आओ सुनदे हां प्रकाश सिंह बादल ने होर की कहा। साडी हिंदुस्तान दी डेमोक्रेसी वर्ल्ड च मन्नी है कि इत्थे गवर्नमेंटां चेंज हो जांदियां और बैलेट नाल हुंदियां, लेकिन दुख दी गल है कि आ जिहड़े इलेक्शन है म्यूनसिपल कमेटी दे, एक ड्रामा हो गया। कदे सुनते हुंदे सां कि बिहार च इलेक्शन हुंदे आ, उत्थे बस नां दे इलेक्शन हुंदे आ, जिवे मर्जी कर लैण। ਇਹ ਅਜੇ ਇਹਨਾਂ ਨੇ ਨੋਮੀਨੇਸ਼ਨ ਤੇ ਹੀ ਐਂ ਕਰਤਾ ਤੇ ਅੱਗੇ ਪਤਾ ਨਹੀਂ ਕੀ ਕੋਈ ਨਹੀਂ ਕੇਸਾਂ ਦਾ ਤਾਂ ਕੀ ਫਰਕ ਪੈਂਦਾ ਜੀ, ਕਰੀ ਜਾਣ। ਦੇਖੋ ਜ਼ੁਲਮ ਜਬਰ ਬੇਇਨਸਾਫੀ ਇਸ ਵਾਸਤੇ ਹੀ ਸਾਡੇ ਗੁਰੂ ਸਾਹਿਬਾਨ ਤੋਂ ਉਹ ਲੜਦੇ ਆਏ। ਜ਼ੁਲਮ ਆਪਦੇ ਨਾਲ ਹੋਵੇ ਕਿਸੇ ਨਾਲ ਵੀ ਹੋਵੇ ਉਹਦੇ ਖਿਲਾਫ ਲੜਨਾ ਸ਼੍ਰੋਮਣੀ ਅਕਾਲੀ ਦਲ ਦੇ हर लीडर दा हर वर्कर दा फर्ज बनदा है। उधर केस दर्ज होने तो बाद श्रोमणी अकाली दल दे आगुआं दे विच तड़फना लगातार बरकरार है। पार्टी दे बुलारे अते सीनियर आगू दलजीत सिंह चीमा ने चंडीगढ़ दे विच पत्रकारां नाल गलबात करदे हुए इस गल ते इतराज़ प्रगट कीता है कि इन्हां मामलों दे विच सुनील जाखड़ अते बीबी रजिंदर कौर भट्ठल भी कार्रवाई वर्गे बयान दे रहे ने, जबकि वह पार्टी दे विच ने, ना कि सरकार दा हिस्सा ने। आओ सुणदे हां दलजीत सिंह चीमा की कह रहे ने। तो पहला तो मैं अज जाखड़ साहब का बयान छपया जी, असी धारा 307 नहीं हटाओ जी। मैनू समझ नहीं आती कि जाखड़ साहब किस कपैसिटी के विच पुलिस की वर्किंग उत्ते कमेंट कर जी। वो सूबे के प्रधान है ना, वो एस एच ओ है ना, वो डी जी पी ने जी। इस तरह का बयान अगर पार्टी का प्रधान खुल के दिता है कि जिहड़ा डी आई जी उत्थे गया सी, डी आई जी ते भी एक्शन लवांगे, इहदा मतलब कि टोटल जिहड़ी पोलिटिसाइजेशन है उस स्टेट की पुलिस की हो चुकी है और किसी भी होर नूं इंसाफ मिलने की जिहड़ी है वह गुंजाइश नहीं रही जी। यह मैं समझदा कि सरकार की भी बहुत वड्डी हेठी है, प्रशासन की भी बहुत वड्डी हेठी है कि जिहड़ा पार्टी का प्रधान ये कमेंट कर रहा है कि 307 नहीं लगेगी, 307 रहेगी, इहदा मतलब है कि पहला भी जिहड़ा केस दर्ज किया गया सी वह पोलिटिकली मोटिवेटड सी जी। और अगों भी जिहड़ी मंशा जाहिर की जा रही है वह यही जाहिर की जा रही है कि सारा कुछ असी पोलिटिकली मोटिवेटड करांगे
ਜੋ ਸਾਨੂੰ ਸੂਟ ਕਰਦਾ ਕਰਾਂਗੇ, ਜੋ ਕਾਨੂੰਨ ਦੇ ਵਿੱਚ ਹੈ, ਜੋ ਇਨਸਾਫ ਦੇ ਵਿੱਚ ਹੈ, ਉਹ ਚੀਜ਼ ਕਾਂਗਰਸ ਪਾਰਟੀ ਸਰਕਾਰ ਨੂੰ ਨਹੀਂ ਕੀਤੀ ਜਾ। ਜਿਹੜਾ ਅਸੀਂ ਕਹਿੰਦੇ ਸੀ ਕਿ ਇਸ ਵੇਲੇ ਕੈਪਟਨ ਸਾਹਿਬ ਦੇ ਕੰਟਰੋਲ ਦੇ ਵਿੱਚ ਕੁਛ ਨਹੀਂ, ਉਹ ਗੱਲ ਸਾਬਤ ਹੋ ਰਹੀ ਹੈ ਕਿ ਇੱਕ ਪਾਸੇ ਐੱਮ ਐੱਲ ਏ ਵੱਲੋਂ, ਹੁਣ ਪਾਰਟੀ ਦੇ ਪ੍ਰਧਾਨ ਦੇ ਇਹੋ ਜਿਹੇ ਬਿਆਨ ਆਉਣੇ, ਇਹ ਸਾਡੇ ਵਰਕਿੰਗ ਸਿਸਟਮ ਵਾਸਤੇ, ਪੁਲਿਸ ਦੀ ਵਰਕਿੰਗ ਵਾਸਤੇ, ਜੁਡੀਸ਼ੀਅਲ ਸਿਸਟਮ ਵਾਸਤੇ ਬਹੁਤ ਖਤਰਨਾਕ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਅਤੇ ਪੰਜਾਬ ਭਾਜਪਾ ਦੇ ਪ੍ਰਧਾਨ ਵਿਜੇ ਸਾਂਪਲਾ ਦੀ ਅਗਵਾਈ ਦੇ ਵਿੱਚ ਇੱਕ ਵਫਦ ਨੇ ਅੱਜ ਪੰਜਾਬ ਦੇ ਗਵਰਨਰ ਨਾਲ ਮੁਲਾਕਾਤ ਕੀਤੀ। ਇਸ ਮੌਕੇ ਇੱਕ ਮੈਮੋਰੈਂਡਮ ਵੀ ਪੰਜਾਬ ਦੇ ਗਵਰਨਰ ਨੂੰ ਸੌਂਪਿਆ ਗਿਆ, ਜਿਸ ਵਿੱਚ ਇਹ ਇਲਜ਼ਾਮ ਲਾਏ ਗਏ ਨੇ ਕਿ ਕਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਅਕਾਲੀ ਦਲ ਦੇ ਵਰਕਰਾਂ ਅਤੇ ਆਗੂਆਂ ਨਾਲ ਧੱਕੇਸ਼ਾਹੀ ਕੀਤੀ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਵਰਕਰਾਂ ਨੂੰ ਕਾਗਜ਼ ਵੀ ਭਰਨ ਨਹੀਂ ਦਿੱਤੇ ਗਏ। ਸੁਖਬੀਰ ਬਾਦਲ ਨੇ ਇਸ ਵਫਦ ਦੇ ਗਵਰਨਰ ਨਾਲ ਮੁਲਾਕਾਤ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਗਵਰਨਰ ਨੂੰ ਸਾਰੀ ਸਥਿਤੀ ਤੋਂ ਸਪਸ਼ਟ ਕਰਾਇਆ ਗਿਆ। ਸੁਖਬੀਰ ਬਾਦਲ ਨੇ ਫਿਰ ਦੁਹਰਾਇਆ ਕਿ ਉਹ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਦਰਵਾਜ਼ਾ ਵੀ ਖੜਕਾਉਣਗੇ। ਅੱਜ ਸਾਰੇ ਮਾਨਯੋਗ ਗਵਰਨਰ ਸਾਹਿਬ ਨੂੰ ਮਿਲੇ ਕਿ ਪੰਜਾਬ ਵਿੱਚ ਡੈਮੋਕ੍ਰੇਸੀ ਨਾਮ ਦੀ ਚੀਜ਼ ਹੀ ਨਹੀਂ ਰਹੀ। ਪੰਜਾਬ ਦੀ ਸਰਕਾਰ ਨੇ ਆ ਜਿਹੜੀ ਲੋਕਲ ਬਾਡੀ ਇਲੈਕਸ਼ਨਸ ਨੂੰ ਜਿੱਤਣ ਵਾਸਤੇ ਇੱਕ ਬੜੀ ਕੌਨਸਪਰੇਸੀ ਨਾਲ ਗੇਮ ਖੇਡੀ, ਜਿਸ ਕੌਨਸਪਰੇਸੀ ਦਾ ਹਿੱਸਾ ਸਰਕਾਰ ਦੇ ਮੁਲਾਜ਼ਮ ਅਤੇ ਕਾਂਗਰਸ ਪਾਰਟੀ ਸੀ। ਸਭ ਤੋਂ ਪਹਿਲੇ ਕੌਨਸਪਰੇਸੀ 'ਚ ਉਹਨਾਂ ਨੇ ਜਦੋਂ ਡੀਲਿਮਿਟੇਸ਼ਨ ਕੀਤੀ, ਉਹਨਾਂ ਨੇ ਆਪਣੇ ਹਿਸਾਬ ਨਾਲ ਡੀਲਿਮਿਟੇਸ਼ਨ ਕੀਤੀ। ਜਿਹੜੇ ਸਾਡੇ ਉਮੀਦਵਾਰ ਸੀ, ਜਿਹੜੇ ਮੇਅਰ ਦੇ ਕੈਂਡੀਡੇਟ ਸੀ, ਬੜੀ ਸਟ੍ਰੈਟਜੀ ਨਾਲ ਸਰਕਾਰ ਦੇ ਅਫਸਰਾਂ ਤੋਂ ਉਹਨਾਂ ਨੇ ਉਹ ਰਿਜ਼ਰਵ ਕਰਾਏ। ਉਹਦੇ ਬਾਅਦ ਹਲਕੇ ਇਸ ਤਰੀਕੇ ਨਾਲ ਡਿਜ਼ਾਈਨ ਕੀਤੇ ਜਿਹੜਾ ਉਹਨਾਂ ਨੂੰ ਸੂਟ ਕੀਤਾ ਜਾਏ। ਕਿਸੇ ਹਲਕੇ 'ਚ 1500 ਵੋਟ ਹੈ, ਕਿਸੇ ਹਲਕੇ 'ਚ 10,000 ਵੋਟ ਹੈ। ਜਿੰਨੇ ਵੀ ਅਕਾਲੀ ਦਲ BJP ਦੇ ਕੈਂਡੀਡੇਟ ਹੈ, ਸਾਰਿਆਂ ਦੇ ਘਰਾਂ 'ਚ ਛਾਪੇ ਵੱਜ ਰਹੇ ਹੈ, ਉਹਨੂੰ ਡਰਾਇਆ ਧਮਕਾਇਆ ਜਾ ਰਿਹਾ। ਜੇ ਉਹਨਾਂ ਦਾ ਰਿਸ਼ਤੇਦਾਰ ਕੋਈ ਮੁਲਾਜ਼ਮ ਹੈ, ਉਸ ਮੁਲਾਜ਼ਮ ਨੂੰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੈਨੂੰ ਸਸਪੈਂਡ ਕਰਾਂਗੇ। ਸੇਲ ਟੈਕਸ ਡਿਪਾਰਟਮੈਂਟ ਨੂੰ ਇੰਸਟਰਕਸ਼ਨਸ ਆ ਗਈਆਂ ਕਿ ਜਿਹੜੇ ਅਕਾਲੀ ਦਲ BJP ਕੈਂਡੀਡੇਟ ਹੈ, ਉਹਨਾਂ ਦੇ ਸਾਰੇ ਰਿਕਾਰਡ ਕੱਢੋ ਅਤੇ ਸਾਰਾ ਪ੍ਰੈਸ਼ਰ ਪਾਇਆ ਜਾਏ। ਪੁਲਿਸ ਨੂੰ ਖੁੱਲ੍ਹੀ ਛੁੱਟੀ ਪੁਲਿਸ ਨੇ ਕਾਂਗਰਸ ਵਰਕਰਾਂ ਨੂੰ ਗੁੰਡਾਗਰਦੀ ਕਰਨ ਦੇ ਕੀਤੇ। ਅੱਜ ਜਿਹੜਾ ਅਸੀਂ ਲੋਕਤੰਤਰ ਨੂੰ ਬਚਾਉਣ ਦੇ ਲਈ, ਜਿਹਦਾ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਬੜੇ ਤਰੀਕੇ ਨਾਲ ਉਹਦੀ ਹੱਤਿਆ ਕੀਤੀ ਜਾ ਰਹੀ ਹੈ, ਲੋਕਤੰਤਰ ਖਤਮ ਕੀਤਾ ਜਾ ਰਿਹਾ, ਉਹਨੂੰ ਬਚਾਉਣ ਦੇ ਲਈ ਅੱਜ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇੱਕ ਵਫਦ ਹੈ ਉਹ ਗਵਰਨਰ ਸਾਹਿਬ ਨੂੰ ਮਿਲਿਆ ਸੀ। ਔਰ ਜਿਸ ਤਰ੍ਹਾਂ ਇਸ ਚੁਣਾਵ ਦੇ ਵਿੱਚ ਇੱਕ ਪੁਲਿਸ ਜਿਹੜੀ ਹੈ ਉਹ ਪੁਲਿਸ ਦਾ ਕੰਮ ਨਾ ਕਰਕੇ ਕਿ ਕਾਂਗਰਸ ਦਾ ਵਿੰਗ ਦੇ ਰੂਪ ਦੇ ਵਿੱਚ ਕੰਮ ਕਰ ਰਹੀ ਹੈ, SHO ਉਹਨਾਂ ਦੇ ਵਿੰਗ ਦੇ ਰੂਪ 'ਚ ਕੰਮ ਕਰ ਰਹੇ ਆ, ਔਰ ਉਹਦਾ ਜਿਹੜਾ ਨੁਕਸਾਨ ਲੋਕਤੰਤਰ ਦੇ ਵਿੱਚ ਅੱਜ ਜਿਹੜੀ ਆ ਲੋਕਤੰਤਰ ਖਤਮ ਕੀਤਾ ਜਾ ਰਿਹਾ, ਜਿਸ ਤਰ੍ਹਾਂ ਉਹਨਾਂ ਦੇ ਪਰਚੇ ਨਾ ਦਾਖਲ ਕਰਨਾ, NOC ਨਾ ਦੇਣਾ, ਔਰ ਜੇ ਵਿਦਡਰੋਲ ਫਾਰਮ ਵੀ ਆਪ ਹੀ ਸਾਈਨ ਕਰਕੇ, ਔਰ ਜਦੋਂ ਉਹਨਾਂ ਨੂੰ ਕਿਸੇ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਉਹਦੀ ਵੀਡੀਓ ਦਿਖਾਲੋ ਕਿੱਥੇ ਹੈ ਜਿੱਥੇ ਤੁਸੀਂ ਉਹ ਵੀਡੀਓ ਰਿਕਾਰਡ ਕੀਤੀ, ਉਹਨੇ ਵਿਦਡਰੋਲ ਕੀਤਾ ਉਸ ਬੰਦੇ ਨੇ, ਤਾਂ ਕਹਿੰਦੇ ਸਾਡਾ ਕੈਮਰਾ ਖਰਾਬ ਸੀ। ਕਾਂਗਰਸ ਵੱਲੋਂ ਪਰਚੇ ਦਰਜ ਕਰਨ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੇ ਆਗੂ ਕਾਂਗਰਸ ਦੇ ਖਿਲਾਫ਼ ਬਿਆਨ ਦਾਗ ਰਹੇ ਨੇ ਅਤੇ ਕਾਂਗਰਸ ਨੂੰ ਧੱਕੇਸ਼ਾਹੀ ਕਰਨ ਵਾਲੀ ਪਾਰਟੀ ਕਰਾਰ ਦੇ ਰਹੇ ਨੇ। ਮਲੇਰਕੋਟਲਾ ਤੋਂ ਅਕਾਲੀ ਦਲ ਦੇ ਸਾਬਕਾ ਮੰਤਰੀ ਨੁਸਰਤ ਅਲੀ ਖਾਨ ਨੇ ਕਿਹਾ ਕਿ ਅਕਾਲੀ ਦਲ ਇਹਨਾਂ ਪਰਚਿਆਂ ਤੋਂ ਡਰਨ ਵਾਲਾ ਨਹੀਂ ਹੈ। ਇਹ ਤਾਨਾਸ਼ਾਹੀ ਸਾਡੇ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਕਾਂਗਰਸ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ, ਆਜ਼ਾਦੀ ਨੂੰ ਦਬਾ ਰਹੀ ਹੈ। ਜੋ ਕੁਛ ਵੀ ਹੋਇਆ, ਪਰਚੇ ਹੋਏ ਮਿਊਂਸਪਲ ਕਮੇਟੀਆਂ ਇਲੈਕਸ਼ਨ ਦੇ ਵਿੱਚ, ਜਦਕਿ 10 ਸਾਲ ਸਰਕਾਰ ਸਾਡੀ ਵੀ ਰਹੀ, ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਰਹੀ, ਕਦੇ ਕੋਈ ਮਾਮਲਾ ਨਹੀਂ, ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ। 1997 ਦੇ 2000 ਦਰਮਿਆਨ 'ਚ 22 ਇਲੈਕਸ਼ਨ ਹੋਈ ਸੀ, ਆਦਮਪੁਰ 6 ਵੋਟਾਂ ਪਰ MLA ਜਿੱਤਿਆ ਸੀ। ਉਦੋਂ ਤਾਂ ਵੋਟਿੰਗ ਮਸ਼ੀਨਾਂ ਵਾਲੀ ਸੀ, ਗਿਣਤੀ ਵਾਲੀ ਸੀ, ਕਰ ਸਕਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਫੇਰ ਇਲੈਕਸ਼ਨ ਹੋਣੀ ਚਾਹੀਦੀ ਹੈ। MLA ਤਾਂ ਇਹ MCship ਹੈ, ਠੀਕ ਹੈ, ਲੇਕਿਨ ਇਹ ਪਿਛਲੇ ਵੀ 2002-2007 ਤੱਕ ਅਕਾਲੀਆਂ ਨੂੰ ਧੱਕ ਦਿਆਂਗੇ, ਚੱਕ ਦਿਆਂਗੇ, ਬੰਦ ਕਰ ਦਿਆਂਗੇ, ਇਹੀ ਕੁਛ ਹੁੰਦਾ ਰਿਹਾ, ਇਹੀ ਰਵੱਈਆ ਹੁਣ ਹੋ ਰਿਹਾ। ਵਿਕਾਸ ਵਿਕਾਸ ਤਾਂ ਠਾਪੇ ਕਰਤਾ,
ਵਿਕਾਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੇ ਸ਼ਹਿਰਾਂ 'ਚ ਪਿੰਡਾਂ 'ਚ ਫੁੱਲ ਹੋ ਰਿਹਾ ਸੀ ਉਹ ਬਿਲਕੁਲ ਬੰਦ ਕੀਤਾ ਪਿਆ ਧਿਆਨ ਹਟਾਉਣ ਵਾਸਤੇ ਸਿਰਫ ਧਿਆਨ ਹਟਾਉਣ ਵਾਸਤੇ ਕਿ ਇਹਨਾਂ ਦਾ ਧਿਆਨ ਹਟ ਜਾਵੇ ਹਾਂਜੀ ਵਿਕਾਸ ਨੂੰ ਦੇਖਣ ਨਾ ਲੇਕਿਨ ਅਸੀਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਾਡੀ ਪਾਰਟੀ ਸਰਬਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਸ ਨਹਿਜ ਪਰ ਆਵਾਜ਼ ਮਾਰਨਗੇ ਕੰਧੇ ਨਾ ਕੰਧਾ ਹਰ ਮੁਹਿੰਮ 'ਚ ਅਸੀਂ ਤਿਆਰ ਬੈਠੇ ਉਧਰ ਫਤਿਹਗੜ੍ਹ ਸਾਹਿਬ ਵਿੱਚ ਸ਼ਹੀਦੀ ਜੋੜ ਮੇਲੇ ਦੀਆਂ ਤਿਆਰੀਆਂ ਨੂੰ ਲੈ ਕੇ ਇੱਕ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜੇ ਵੱਖ ਵੱਖ ਅਹੁਦੇਦਾਰਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੌਜੂਦਾ ਅਤੇ ਸਾਬਕਾ ਵਿਧਾਇਕਾਂ ਨੇ ਹਿੱਸਾ ਲਿਆ ਇਸ ਤੋਂ ਇਲਾਵਾ ਅਕਾਲੀ ਦਲ ਦੇ ਕਈ ਹੋਰ ਸਿਰਕੱਢ ਆਗੂ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਇਸ ਮੌਕੇ ਸ਼ਹੀਦੀ ਜੋੜ ਮੇਲੇ ਦੀਆਂ ਤਿਆਰੀਆਂ ਦੇ ਪ੍ਰਬੰਧਾਂ 'ਤੇ ਚਰਚਾ ਕੀਤੀ ਗਈ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ 'ਤੇ ਕੀਤੇ ਗਏ ਪਰਚੇ ਦਾ ਮੁੱਦਾ ਵੀ ਸੁਰਖੀਆਂ ਵਿੱਚ ਬਣਿਆ ਰਿਹਾ ਸਾਰੇ ਆਗੂਆਂ ਨੇ ਕਾਂਗਰਸ ਨੂੰ ਧੱਕੇਸ਼ਾਹੀ ਕਰਨ 'ਤੇ ਨਿੰਦਿਆ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਕਾਂਗਰਸ ਅਕਾਲੀ ਦਲ ਦੇ ਵਰਕਰਾਂ 'ਤੇ ਧੱਕੇਸ਼ਾਹੀ ਕਰ ਰਹੀ ਹੈ ਵਿਸ਼ੇਸ਼ ਮੀਟਿੰਗ ਇਸ ਕਰਕੇ ਵੀ ਬੁਲਾਈ ਗਈ ਕਿ ਮਹਾਨ ਸ਼ਹੀਦਾਂ ਦੀ ਜੋ ਸ਼ਹਾਦਤ ਆ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਮਾਤਾ ਗੁਜਰ ਕੌਰ ਜੀ ਦੇ ਯਾਦ ਵਿੱਚ 25, 26, 27 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਪੂਰੀ ਸਮੁੱਚੀ ਸਿੱਖ ਕੌਮ ਮਹਾਨ ਸ਼ਹੀਦਾਂ ਨੂੰ ਸ਼ਰਧਾ ਅਰਪਣ ਕਰਦੀ ਹੈ ਨਤਮਸਤਕ ਹੁੰਦੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਸੋਗ ਸਭਾ ਕਰਕੇ ਵੱਡਾ ਸਮਾਗਮ ਕਰਕੇ ਕਾਨਫਰੰਸ ਕਰਕੇ ਸਰਪ੍ਰਸਤ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਹਰ ਸਾਲ ਦੀ ਤਰ੍ਹਾਂ ਸਟੇਜ 'ਤੇ ਆ ਕੇ ਅਤੇ ਕਾਨਫਰੰਸ ਦੇ ਵਿੱਚ ਸ਼ਰਧਾ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਹਨ ਪਰ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਦੀ ਜੋ ਸ਼ਹੀਦੀ ਜੋੜ ਮੇਲਾ ਹੋਣਾ ਉਹਦੇ ਸੰਬੰਧੀ ਮੀਟਿੰਗ ਰੱਖੀ ਹੈ ਜਿਸ ਤਰ੍ਹਾਂ ਅਮਲੋਹ ਦੀ ਸੰਗਤ ਪਹਿਲੀ ਵਾਰ ਦੀ ਤਰ੍ਹਾਂ ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਪੋਲੀਟੀਕਲ ਕਾਨਫਰੰਸ ਹੋਣੀ ਆ ਢਾਡੀ ਦਰਬਾਰ ਹੋਣੇ ਆ ਅਤੇ ਗੁਰਮਤਿ ਵਿਚਾਰਾਂ ਹੋਣੀਆਂ ਨੇ ਉਹਦੇ ਵੱਧ ਚੜ੍ਹ ਕੇ ਹਿੱਸਾ ਲਊਗੀ ਕਿਉਂਕਿ ਇਹ ਮੈਂ ਸਮਝਦਾ ਕਿ ਦੁਨੀਆ ਦੀ ਬਹੁਤ ਵੱਡੀ ਅਨੋਖੀ ਸ਼ਹਾਦਤ ਆ ਜਿੱਥੇ ਲੱਖਾਂ ਲੋਕ ਇੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਉਂਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਸੋ ਅਸੀਂ ਵੀ ਉਸ ਪਵਿੱਤਰ ਦਿਨ ਦੇ ਲਈ ਸਾਰੇ ਇਕਜੁੱਟ ਹੋ ਗਏ ਇਸ ਦਿਨ ਨੂੰ ਮਨਾਉਣ ਵਾਸਤੇ ਅਤੇ ਸ਼ਰਧਾ ਲੋਕਾਈ ਸੰਗਤ ਦਾ ਜੀਆ ਕਰਨ ਵਾਸਤੇ ਸਤਿਕਾਰ ਕਰਨ ਵਾਸਤੇ ਸਾਰੇ ਮੀਟਿੰਗਾਂ ਰੱਖੀਆਂ ਨੇ ਸੋ ਮੈਂ ਸਮਝਦਾ ਕਿ ਸਾਰੀਆਂ ਪ੍ਰਬੰਧ ਮੁਕੰਮਲ ਨੇ ਜਥੇਦਾਰ ਸਵਰਨ ਸਿੰਘ ਜਨਾਤਲ ਜੀ ਜਥੇਦਾਰ ਸਿੰਘ ਪੱਟੀ ਜੀ ਦਰਬਾਰ ਸਿੰਘ ਗੁਰੂ ਜੀ ਇਹਨਾਂ ਦੀ ਅਗਵਾਈ ਦੇ ਵਿੱਚ ਸਮਾਗਮ ਹੋਣੇ ਨੇ ਸੋ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਸਮਾਗਮ ਵਿੱਚ ਪਹੁੰਚਣ ਵੱਧ ਚੜ੍ਹ ਕੇ ਅਤੇ ਤੋਂ ਸੁਨੇਹਾ ਲੈ ਕੇ ਜਾਣ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਬਸ ਇੰਨਾ ਕਹਿਣਾ ਚਾਹੁੰਦਾ ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਿਸ਼ਾ ਨਿਰਦੇਸ਼ ਦਿੱਤੇ ਜੋ ਪਾਰਟੀ ਵਰਕਰਾਂ ਨਾਲ ਸਮੇਂ ਦੀ ਸਰਕਾਰ ਨੇ ਧੱਕਾ ਕੀਤਾ ਉਹਦੇ ਸੰਬੰਧ 'ਚ ਇੰਨਾ ਕੀ ਕਹਿਣਾ ਬਣਦਾ ਕਿ ਜੇ ਸੱਚ ਨੂੰ ਜਿੰਨਾ ਦੱਬਿਆ ਜਾਵੇ ਉਹਨਾਂ ਉਹ ਹੋਰ ਤਕੜੇ ਤਰੀਕੇ ਨਾਲ ਬਾਹਰ ਨਿਕਲਦਾ ਅਤੇ ਇਹਨਾਂ ਪਰਚਿਆਂ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਹਾਲਾਂਕਿ ਲਾਅ ਐਂਡ ਆਰਡਰ ਸਾਰਾ ਸਰਕਾਰ ਖਰਾਬ ਕਰ ਰਹੀ ਹੈ ਅਤੇ ਜਿਹੜੇ ਵੀ ਸਹੀ ਉਮੀਦਵਾਰ ਨੇ ਉਹਨਾਂ ਨੂੰ ਪਿੱਛੇ ਹਟਾ ਰਹੀ ਹੈ ਜਿਨ੍ਹਾਂ ਨੇ ਡਿਵੈਲਪਮੈਂਟ ਦੇ ਕੰਮ ਕਰਾਉਣੇ ਨੇ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਇੱਕ ਹੋਟਲ ਵਿੱਚ ਸਫਾਈ ਕਰਮਚਾਰੀਆਂ ਦੀ ਸੀਵਰੇਜ ਦੀ ਸਫਾਈ ਕਰਦੇ ਵਕਤ ਸਾਹ ਘੁੱਟਣ ਨਾਲ ਮੌਤ ਹੋ ਗਈ ਸੀ ਦੋ ਮੁਲਾਜ਼ਮਾਂ ਦੀ ਮੌਤ ਹੋ ਗਈ ਸੀ ਜਦਕਿ 3 ਜ਼ਖਮੀ ਸਨ ਜਿਹੜੇ ਹਾਲੇ ਵੀ ਹਸਪਤਾਲ ਦੇ ਵਿੱਚ ਉਪਚਾਰ ਅਧੀਨ ਨੇ ਉਧਰ ਪੁਲਿਸ ਨੇ ਹੋਟਲ ਦੇ ਇੱਕ ਸੀਨੀਅਰ ਅਧਿਕਾਰੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਅਤੇ 1 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਅਤੇ ਉਹਨੂੰ ਪੇਸ਼ ਕੀਤਾ ਸੀ ਅਤੇ ਜੱਜ ਸਾਹਿਬ ਨੇ ਉਹਨੂੰ 1 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਅਤੇ ਇਸ ਵਿੱਚ ਮੇਨ ਗੱਲ ਹੈ ਕਿ ਜਿਹੜਾ ਹੋਟਲ ਦੇ ਦੂਸਰੇ ਡਾਇਰੈਕਟਰ ਚੇਤਰ ਵਰਮਾ ਜੀ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ ਉਹਨਾਂ ਦੀ ਅੱਜ ਅਸੀਂ ਐਂਟੀਸਪੇਟਰੀ ਬੇਲ ਲਗਾਈ ਸੀ ਅਦਾਲਤ ਵਿੱਚ ਅਤੇ ਸਾਰੇ ਆਰਗੂਮੈਂਟ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਪਾਇਆ ਕਿ ਉਹਨਾਂ ਦਾ ਇਸ ਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਅਤੇ ਉਸ ਤੋਂ ਅੱਜ ਇੰਟੈਰੀਮ ਐਂਟੀਸਪੇਟਰੀ ਬੇਲ ਗ੍ਰਾਂਟ ਕਰ ਦਿੱਤੀ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਰੁਕਾਂਗੇ ਇੱਕ ਬ੍ਰੇਕ ਦੇ ਲਈ ਤੁਸੀਂ ਵੇਖਦੇ ਰਹੋ ਚੈਨਲ ਵਾਈ